ਭਾਰ ਖਾਲਸਾ ਫਤਿਹ। ਮਨ ਕੀ ਬਾਤ ਵਿਚ ਅੱਜ ਮੇਰਾ ਬੋਲਣ ਦਾ ਵਿਸ਼ਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਚ ਜਿਹੜੀ ਚੌਂਕੀ ਨਿਕਲਦੀ ਬਾਬਾ ਬੁੱਢਾ ਜੀ ਦੇ ਨਾਂ ਤੇ, ਉਹ ਚੌਂਕੀ ਬਾਬਾ ਬੁੱਢਾ ਜੀ ਦੀ ਜੋ ਸੋਚ ਹੈ ਉਹਦੇ ਬਿਲਕੁਲ ਉਲਟ ਹੈ। ਅਤੇ ਸਮਝ ਲਓ ਉਹ ਬੰਦੇ ਜ਼ਿਆਦਾਤਰ, ਸਾਰੇ ਤਾਂ ਨਹੀਂ, ਜ਼ਿਆਦਾਤਰ ਆਰਟਿਸਟ ਨੇ ਆਪਣਾ ਵਿਖਾਵਾ ਕਰਦੇ ਨੇ ਕਿ ਅਸੀਂ ਸ਼ਬਦ ਬਹੁਤ ਸੋਹਣਾ ਗਾ ਸਕਦੇ ਹਾਂ, ਅਤੇ ਜਾਂ ਆਪਾਂ ਕਹਿ ਸਕਦੇ ਹਾਂ ਨੋਟ ਛਾਪਣ ਦੀ ਮਸ਼ੀਨ ਹੈ। ਹੁਣ ਮੈਂ ਤਾਂ ਖੁਲਾਸਾ ਕਰਨ ਲੱਗਾ। ਕੋਈ ਅਰਸਾ ਪਹਿਲੇ ਦਾਸ ਹਰਿਮੰਦਰ ਸਾਹਿਬ ਦਰਸ਼ਨ ਕਰਨ ਗਿਆ ਅਤੇ ਅੰਦਰ ਮੱਥਾ ਟੇਕਣ ਲਈ ਬਹੁਤ ਲੰਬੀ ਲਾਈਨ ਸੀ, ਅਤੇ ਅੰਦਰ ਜਿਹੜੇ ਰਾਗੀ ਸਿੰਘ ਸਨ ਬੜੀ ਰਸਪਿੰਡੀ ਰਸਨਾ ਨਾਲ ਬਹੁਤ ਮਿੱਠੇ ਮਿੱਠੇ ਸ਼ਬਦ ਗਾਇਨ ਕਰ ਰਹੇ ਸਨ। ਅਤੇ ਉੱਤੋਂ ਆ ਗਏ ਬਾਬਾ ਬੁੱਢੇ ਦੀ ਚੌਂਕੀ ਬਾਰੇ। ਹੁਣ ਜੋ ਮਰਿਆਦਾ ਹੈ ਉਹ ਇਹ ਹੈ, ਜਦੋਂ ਕੀਰਤਨ ਦੀ ਸਮਾਪਤੀ ਹੋ ਜਾਏ ਜਾਂ ਇਹ ਚੌਂਕੀ ਪਰਿਕਰਮਾ 'ਚ ਕੱਢੀ ਜਾਏ ਤਾਂ ਕਿ ਜਿਹੜਾ ਕੀਰਤਨ ਹੈ ਸੰਗਤਾਂ ਉੱਧਰ ਤਵੱਜੋ ਦੇਣ, ਉੱਧਰ ਕੀਰਤਨ ਚੱਲ ਰਿਹਾ ਇੱਧਰ ਇਹਨਾਂ ਉੱਚੀ ਸ਼ਬਦ ਪੜ੍ਹਦੇ, ਤਾਂ ਕਿ ਕੀਰਤਨ ਦੀ ਆਵਾਜ਼ ਮੱਧਮ ਪੈ ਜਾਏ, ਸਾਡੀ ਆਵਾਜ਼ ਉੱਚੀ ਜਾਏ, ਉੱਚੀ ਉੱਚੀ ਹੇਕਾਂ, ਉੱਚੀ ਉੱਚੀ ਹੇਕਾਂ। ਮੈਂ ਕਿਹਾ ਜੀ ਤੁਹਾਡਾ ਦਿਮਾਗ ਖਰਾਬ ਹੈ, ਤੁਸੀਂ ਸ਼ਬਦ ਦੀ ਬੇਅਦਬੀ ਕਰ ਰਹੇ ਹੋ। ਉਹ ਲੱਗੇ ਮੇਰੇ ਗੱਲ ਪੈਣ, ਮੈਂ ਕਿਹਾ ਗੱਲ ਤੁਸੀਂ ਪੈ ਜਾਓ, ਲੇਕਿਨ ਮੈਂ ਸੱਚ ਗਿਆ, ਜਿਹੜਾ ਬੰਦਾ ਸ਼ਬਦ ਦੇ ਮੁਕਾਬਲੇ ਸ਼ਬਦ ਪੜ੍ਹਦਾ ਉਹ ਸ਼ਬਦ ਦੀ ਬੇਅਦਬੀ ਕਰਦਾ। ਸਾਡਾ ਜਿਹੜਾ ਇਤਿਹਾਸ ਗਵਾਹ ਹੈ, ਜਦੋਂ ਗੁਰਾਰੇ ਸਾਹਿਬ ਆਪਣੇ ਬੈੱਡ 'ਤੇ ਵਿਸਰਾਮ ਕਰ ਰਹੇ ਸੀ ਅਤੇ ਕੁਝ ਸਿੱਖ ਸੰਗਤਾਂ ਸ਼ਬਦ ਗਾਇਨ ਕਰਦੀਆਂ ਆਈਆਂ, ਗੁਰੂ ਉਸਤਤ ਵਿੱਚ ਆਈਆਂ, ਗੁਰੂ ਸਾਹਿਬ ਵਾਲੇ ਆਪ ਗੁਰੂ ਸੀਗੇ, ਉਹ ਸ਼ਬਦ ਦੀ ਉਸ ਸਤਿਕਾਰ ਵਿੱਚ ਨਾ ਅੱਬੜਵਾਏ ਬੈੱਡ ਤੋਂ ਉੱਠੇ, ਨਾ ਮਿਠਦਾ ਸਰਦਾ ਸੀਗਾ, ਅਤੇ ਅਚਾਨਕ ਉਹਨਾਂ ਨੂੰ ਪਾ ਵਜਿਆ ਅਤੇ ਗੋਡੇ ਸੱਟ ਲੱਗ ਗਈ, ਅਤੇ ਸੰਗਤਾਂ ਨੂੰ ਬੜਾ ਹੋਰ ਤਰ੍ਹਾਂ ਮਹਿਸੂਸ ਹੋਇਆ ਕਿ ਗੁਰੂ ਸਾਹਿਬ ਨੂੰ ਸੱਟ ਲੱਗ ਗਈ। ਅਤੇ ਉਹਨਾਂ ਪੁੱਛਿਆ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਐਸਾ ਕੀ ਹੋਇਆ? ਉਹ ਕਹਿੰਦੇ ਦੇਖੋ ਤੁਸੀਂ ਸ਼ਬਦ ਪੜ੍ਹ ਰਹੇ ਸੀ ਅਤੇ ਮੈਂ ਸ਼ਬਦ ਸਤਿਕਾਰ 'ਚ ਖੜਾ ਹੋਇਆ। ਅਤੇ ਉਹ ਕਹਿੰਦੇ ਵੀ ਗੁਰੂ ਸਾਹਿਬ ਜੀ ਤੁਸੀਂ ਆਪ ਹੀ ਗੁਰੂ, ਤੁਹਾਡੀ ਤਾਂ ਬਾਣੀ, ਤੁਸੀਂ ਨਾ ਵੀ ਆਉਂਦੇ ਤਾਂ ਕੋਈ ਐਸੀ ਗੱਲ ਨਹੀਂ। ਗੁਰੂ ਸਾਹਿਬ ਕਹਿੰਦੇ ਨਹੀਂ, ਮੈਂ ਸੰਸਾਰ ਵਾਸਤੇ ਪੂਰ ਨਹੀਂ ਪਾ ਰਿਹਾ, ਬਾਣੀ ਮੇਰੀ ਨਹੀਂ, ਬਾਣੀ ਪਰਮੇਸ਼ਰ ਦੀ ਹੈ, ਜੇ ਮੈਂ ਬਾਣੀ ਦਾ ਸਤਿਕਾਰ ਨਹੀਂ ਕਰਾਂਗਾ ਤਾਂ ਗੁਰੂ ਅਸੀਂ ਕਿੱਥੋਂ ਕਰਨਗੇ? ਸੋ ਬਾਬਾ ਬੁੱਢਾ ਜੀ ਦਾ ਨਾਮ ਬਦਨਾਮ ਕਰਨਾ ਅਤੇ ਸ਼ਬਦ ਮੁਕਾਬਲੇ ਸ਼ਬਦ ਪੜ੍ਹਨਾ ਇਹ ਬਿਲਕੁਲ ਬਰਦਾਸ਼ਤ ਕਰਨ ਵਾਲੀ ਹਰਕਤ ਨਹੀਂ ਹੈ। ਮੈਂ ਬਹੁਤ ਜਲਦੀ ਹੀ ਪ੍ਰਧਾਨ ਸ਼੍ਰੋਮਣੀ ਕਮੇਟੀ ਧਾਮੀ ਸਾਹਿਬ ਨੂੰ ਪੱਤਰ ਲਿਖ ਕੇ ਜਾਂ ਮਿਲ ਕੇ ਇਹ ਚੌਂਕੀ ਜਿਹੜੀ ਅੰਦਰ ਜਾਂਦੀ ਹੈ ਉਹ 'ਤੇ ਪਾਬੰਦੀ ਲਵਾ ਰਿਹਾ, ਜਿਹਨੇ ਜੋ ਕਰਨਾ ਕਰ ਲਵੇ। ਅਤੇ ਸੈਕਿੰਡ ਇਹ ਮੈਂ ਤੁਹਾਨੂੰ ਗੱਲ ਕੀਤੀ ਸੀ ਕਲਾਕਾਰ ਨੇ, ਇਹ ਆਵਾਜ਼ਾਂ ਉੱਚੀ ਉੱਚੀ ਤਾਂ ਕੱਢਦੇ ਨੇ ਜਿਹੜੇ ਆਲੇ ਦੁਆਲੇ ਸੰਗਤਾਂ ਨਾਲ, ਖਾਸ ਕਰਕੇ ਬੀਬੀਆਂ, ਬੀਬੀਆਂ ਸਾਹਿਬ ਭੁੱਖਾ ਨਹੀਂ ਮਰਦਾ, ਉਹ ਕਹਿਣ ਵਾਹ ਵਾਹ ਕਿਆ ਸੋਹਣੀ ਆਵਾਜ਼ ਹੈ। ਅੱਜ ਕੱਲ੍ਹ ਸਾਡੇ ਬਹੁਤੇ ਪ੍ਰਭਾਤ ਫੇਰੀਆਂ ਵਾਲੇ ਜਿਹੜੇ ਬੰਦੇ ਨਾ, ਖਾਸ ਕਰਕੇ ਨੌਜਵਾਨ, ਅਤੇ ਉਹ ਇਸ ਕਰਕੇ ਉੱਚੀ ਉੱਚੀ ਗਾਉਂਦੇ ਨੇ ਕਿ ਤਾਂ ਕਿ ਬੀਬੀਆਂ ਦਾ ਭਰਾਵਾ ਹੋਵੇ, ਕਿ ਉਹਦਾ ਗਲਾ ਬੜਾ ਤੋੜ ਸਾਰੇ, ਅਤੇ ਕਈ ਬੀਬੀਆਂ ਫਿਰ ਉਹਨਾਂ ਦੀਆਂ ਫੈਨ ਵੀ ਹੋ ਜਾਂਦੀਆਂ ਨੇ, ਅਤੇ ਇੱਥੋਂ ਹੀ ਫਿਰ ਗਲਤ ਮਤਕਾਮ ਵੀ ਹੁੰਦੇ ਨੇ। ਅਤੇ ਅਗਲੀ ਗੱਲ ਤੁਸੀਂ ਸੁਣ ਲਓ, ਜਦੋਂ ਫਿਰ ਇਹ ਆਉਂਦੇ ਨਾ ਪ੍ਰਕਰਮਾਂ 'ਚ ਖਾਲਸਾ ਦੇ ਬਾਹਰ, ਉੱਥੇ ਫਿਰ ਕੋਈ ਸ਼ਬਦ ਗਾਇਨ ਕਰਕੇ ਲੰਬੀ ਲੰਬੀਆਂ ਅਰਦਾਸਾਂ ਕਰਦੇ ਨੇ, ਅਤੇ ਫਿਰ ਇੱਕ ਸਿੰਘ ਪਲਾ ਲੈ ਖਲੋ ਜਾਂਦਾ। ਹੁਣ ਵੇਖਿਆ ਜਾਏ ਚੌਂਕੀ ਦਾ ਖਰਚਾ ਤਾਂ ਕੋਈ ਹੈ ਨਹੀਂ, ਅਤੇ ਉੱਥੇ ਫਿਰ ਜਿਉਂ ਸੰਗਤਾਂ ਲੱਗਦੀਆਂ ਨੋਟ ਨਿਸ਼ਾਵਤ ਕਰਨ। ਸਾਡੀ ਕੌਮ ਦਾ ਬਸ ਨਾ ਕੋਈ ਜਗ੍ਹਾ ਚਾਹੀਦੀ ਸੀ ਨੋਟ ਸੁੱਟੇ, ਭਾਵੇਂ ਤੁਸੀਂ ਪੱਥਰਾਂ ਦੀ ਮੂਰਤੀ ਸੁਟਵਾ ਲਓ, ਅਤੇ ਭਾਵੇਂ ਕ੍ਰਿਸ਼ਨ ਅੱਗੇ ਸੁਟਵਾ ਲਓ, ਅਤੇ ਭਾਵੇਂ ਜਿਸ ਮਰਜ਼ੀ ਸੁਟਵਾ ਲਓ। ਸੋ ਉਹ ਫਿਰ ਜਿਹੜੇ ਨੋਟ ਕਿੱਥੇ ਖਰਚ ਹੁੰਦੇ ਹੋਣਗੇ, ਹੁਣ ਤੁਸੀਂ ਨਾ ਮੇਰੇ ਮੋਂ ਕਵਾਓ। ਇਸ ਕਰਕੇ ਮੈਂ ਜਲਦੀ ਧਾਮੀ ਸਾਹਿਬ ਨੂੰ ਮਿਲ ਕੇ ਨਾ ਕੁਝ ਗੁਰਸਿੱਖਾਂ ਦੀ ਚੌਂਕੀ ਬਣਵਾਉਣੀ ਹੈ, ਜਿਹੜੀ ਵਾਕਈ ਸਹੀ ਚੌਂਕੀ ਹੋਵੇ, ਅਤੇ ਬਾਕੀ ਕਰਾ ਦੇਣੀ ਪਾਉਂਦੀ। ਬੋਲੇ ਜੀ, ਸੋਨਿਹਾਲ, ਸਤਿ ਸ੍ਰੀ ਅਕਾਲ।